स्वागत करते हैं जी एक बार फिर आप सब आज दे रिलीजियस सेकंड विच मानस की जात सभे एक ए पहचान बो एक कॉन्सेप्ट नाल साडे गुरु ने सानू जोड़िया सी कि असी मनुखता दी सेवा करनी है ते चंगा इंसान बनना है जात पात चो बाहर कढ़िया सी पर अज अफसोस हुंदा है कि अज जदों असी सिखां च देखदे हां कि इह गल बहुत ज़्यादा निघार वाले पासे सानू लै के जा रही है कि असी जात पात चो बाहर नहीं निकल सक रहे इस बारे गुरबाणी सानू की उपदेश करदी है आओ जानकारी लैने आ कैप्टन यशपाल सिंह जी तो कैप्टन साहब जी आयां नू वाहिगुरू जी का खालसा वाहिगुरू जी की फतेह जी सो जात पात चों साडे गुरु ने सानू कढ़िया समुची मनुखता दे प्रति प्यार इमानदारी नाल काम करना एक दूसरे नाल पैतरी भाव जिहड़ा हैगा सी उसनू अगे उजागर करके गुरु साहब ने सानू हदायत कीती सी पर असी दूसरियां दी ते की गल करनी असी अपने समाज दे विच ही अज असी देख रहे हां कि जात पात दा कोड साडे अंदरों बाहर नहीं निकल रहा बल्कि होर ज़्यादा मजबूती नाल साडे फाउंडेशन विच जांदा जा रहा हैगा इस मतलब सानू अज दसो कि गुरु साहब की कहिंदे ने ते सानू की सीखण दी लोड़ हैगी इस तो पहले कि असी गुरु ग्रंथ साहिब जी की गल करिए मैंने घटना याद आ रही है जी कि डायरैक्टली इस चीज़ के जुड़ी हुई है जी मेरी स्टडी ज़्यादा गुरबाणी की है तो इतिहास मेरा कोई ज़्यादा इन्ना स्ट्रोंग नहीं है पर पिछे जे शायद 2.5-3 साल पहले की गल है दिल्ली कमेटी वालों मेरी ड्यूटी लगी कि गुरुद्वारा सीसगंज साहब विच जैतो का मोर्चा तो गुरु का बाग मोर्चा सक्का ननकाणा साहब जी इन्हां ते लैक्चर देने सीगे ओके चलो एक खुशी की गल है कि थोड़ा नोटिस देता उन्होंने तो मैं किताबा प्राप्त करके मैं उन्होंने स्टडी शुरू कर दी तो नोट्स बना ले एक एक घंटे का लैक्चर सेगा वो जिले मैं स्टडी करके वैसे तो कैजुअली किताबा भी पढ़िया हुई हैं पर लैक्चर लिए थोड़ी तैयारी ज़्यादा चाहिए हैगी है तो जो मैं किताबा पढ़ रहा सीगा तो इन्हों ना अखीर किताबा के अंत में वो जड़े सिंह शहीद होए ने उन्होंने नाँ से अच्छा जी तो मैं सारी तैयारी करने के बाद मैं थोड़ा नाँ पढ़ रहा सीगा अचानक मैं उन्होंने नावों में एक चीज़ नोट की किसी भी नाँ के अगे सिंह के अगे किसी की भी जात नहीं लिखी हुई सी बड़ी वड्डी गल है दर्शक सुन रहे हैं बेशक कोई किताब चुक के वो देख लैन इधरों की गल सिद्ध होंगी है कि 90-100 साल पहले तक यह जड़ी बीमारी है सिख जगत काफ़ी हद तक त्याग चुका सीगा जी तो यह बीमारी हुण ज़्यादा बढ़ गई है कुछ है देखो गाने जिहड़े जट्टां ते लिखते हैं कोई यार एक तो मैं लिखने वाले भी मूर्ख ने गाने वाले उस तो वड्डे मूर्ख ने तो जिहड़े उन्हां दीआं कैसटां चलांदे ने वो शायद होर भी ज़्यादा मैं तो समझदा मूर्ख है सो यह जात पात का सिखी विच दूर का भी कोई वास्ता नहीं हैगा यह मुढ़ों ही एकदम चीज़ गलत की गई दूजी घटना मैं 1989 की याद आती है उदों साडे शिप्स मैं शिफ्ट ही सीगा तो उदों क्योंकि सोर्स ऑफ एंटरटेनमेंट नहीं सी तो असीं की करते सीगे पोर्ट विच जिते किते इंडियन कौंसल या इंडियन एम्बैसी हुंदी सीगी ना से उत्थों जाके ना पुरानियां अखबारां ते पुरानियां मैगजीनां लै आंदे हुंदे सी क्योंकि गवर्नमेंट ऑफ इंडिया बाई पोस्ट उन्होंने यह सब भेजती होंगी जी जी तो फिर खाली टाइम होना तो असं कुछ फिर यही पुराने खबर तो पढ़ते रहना उदो इलूस्ट्रेटेड मैगजीन एक निकलती होंगी सी वो बाद चो बंद हो गई वीकली हाँ जी इलूस्ट्रेटेड वीकली और डॉक्टर करण सिंह का इंटरव्यू से बड़ा वड्डा अच्छा डॉक्टर करण सिंह कैबिनेट मिनिस्टर भी रहे जी जी महाराजा हरी सिंह के सपुत्र तो बड़े मन्ने पर मन्ने हिंदू विद्वान ने जी इन्होंने हिंदुइज्म बड़ी वधिया किताबा भी लिखिया वो इंटरव्यू बड़ा रोचक सीगा तो वो इंटरव्यूअर ने बड़े ही अनकंफर्टेबल क्वेश्चंस उन्होंने पूछे हुए थे क्योंकि हिंदू धर्म के विद्वान थे तो हिंदू धर्म में जात सोच पीट का बड़ा हैगा तो वो इन्होंने मसले में चुक रहा सीगा डॉक्टर करण सिंह जी ने अपनी उस इंटरव्यू लिखा कि विदाउट कास्टिज्म देर इज़ नो हिंदुइज्म वो कहता भी कास्टिज्म इज़ द कॉर्नर स्टोन ऑफ हिंदुइज्म इस तो बिना हिंदुइज्म की होंद है ही नहीं हूँ बड़ी गल हासो ही नहीं हो जाती एक पास तो सिख रौला पाते हैं असं हिंदू नहीं है जी तो जोड़ा असूल उन्हों का सब तो मजबूत जोड़ा सब तो फाउंडिंग स्टोन है उन्होंने उन्होंने असं फड़ी बैठे हाँ जी रौला इसी यही पा जाने भी असं सिख है असं हिंदू नहीं है असं आज़ाद साड़ी हस्ती है तो यह जी मैं जल्द इंटरव्यू पढ़िया तो उस मैं बड़ी हासो ही नहीं लगी कि यह तो गल इन्नी आपा विरोधी है कि यह कोई सेंस ही नहीं बनती जी सो यह सिखा समझ लेना चाहिए भी जोड़ा एक असं रौला पाने भी असं विलखण है पहली गल तो जो तुम यह चाहते हो तो तुम्हें त्यागना ही पेगी जी पहले यह तो एक बार की गल हो गई राइट तो दूजा जो असं कहने कि गुरु ग्रंथ साहिब साढ़े गुरु ने तो गुरसिख उम्मीद चलो गुर चाली जो गुर कहे सोई पल मानो हर हर कथा निराली सो आओ असी गुरबाणी चो देखिए कि गुरु साहब जात पात बारे सानू की निर्देश करते हैं जी गुरु अमरदास जी का शब्द है राग भैरों में
ਕਹਿੰਦੇ ਜਾਤ ਕਾ ਗਰਵ ਨਾ ਕਰਿਓ ਕੋਈ ਅਤੇ ਜਾਤ ਦਾ ਹੰਕਾਰ ਕੋਈ ਨਾ ਕਰੇ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ। ਇਹ ਬਿੰਦ ਅੱਖਰ ਜਿਹੜਾ ਇਹਦੇ ਤਿੰਨ ਚਾਰ ਅਰਥ ਹੁੰਦੇ ਨੇ। ਬਿੰਦ ਮੈਨੇ ਬੂੰਦ ਵੀ ਹੁੰਦਾ ਅਤੇ ਬੂੰਦ ਤੋਂ ਭਾਵ ਅਰਥ ਬਣਿਆ ਰੱਤੀ ਭਰ ਵੀ ਬਣਿਆ। ਬਿੰਦ ਮੈਨੇ ਜਾਣਨਾ ਵੀ ਹੁੰਦਾ ਅਤੇ ਬਿੰਦ ਮੈਨੇ ਬੀਜ ਵੀ ਹੁੰਦਾ ਜੀ। ਜਿਹਨੇ ਬ੍ਰਹਮ ਨੂੰ ਪਛਾਣਿਆ ਅਸਲੀ ਬ੍ਰਾਹਮਣ ਉਹ ਹੈ। ਜਾਤ ਕਾ ਗਰਵ ਨਾ ਕਰ ਮੂਰਖ ਗਵਾਰਾ, ਬੜੇ ਸਖਤ ਸ਼ਬਦ ਨੇ। ਆਮ ਤੌਰ 'ਤੇ ਅਸੀਂ, ਮੈਂ ਗੁਰਬਾਣੀ ਇਸ ਕਰਕੇ ਕੋਟ ਕਰ ਰਿਹਾ ਕਿਉਂਕਿ ਜੇ ਮੈਂ ਕਿਸੇ ਨੂੰ ਮੂਰਖ ਗਵਾਰ ਕਹਿਤਾ ਤਾਂ ਮੇਰੇ ਕੋਈ ਗੱਲ ਨਾ ਪੈ ਜਾਵੇ ਜੀ। ਗੁਰੂ ਸਾਹਿਬ ਮਨੁੱਖ ਨੂੰ ਕਹਿੰਦੇ ਨੇ ਵੀ ਜਾਤ ਕਾ ਗਰਵ ਨਾ ਕਰ ਮੂਰਖ ਗਵਾਰਾ, ਇਹ ਮੂਰਖ ਅਤੇ ਗਵਾਰ ਮਨੁੱਖ ਜਾਤ ਦਾ ਗਰਵ ਨਾ ਕਰ, ਇਸ ਗਰਵ 'ਤੇ ਚੱਲੇ ਬਹੁਤ ਵਿਕਾਰਾ। ਇਹ ਜਿਹੜਾ ਗਰਵ ਹੈਗਾ ਇਹ ਸਾਡੇ ਸਮਾਜ ਵਿੱਚ ਹੋਰ ਬੜੇ ਵਿਕਾਰਾਂ ਨੂੰ, ਲੜਾਈ ਝਗੜਿਆਂ ਨੂੰ, ਤੁਸੀਂ ਦੇਖ ਲਓ ਕੀ ਹੁੰਦਾ ਸਾਡੇ ਸਮਾਜ ਵਿੱਚ, ਜਾਤਾਂ ਪਾਤਾਂ 'ਤੇ ਕੇਸ ਦਰਜ ਹੁੰਦੇ ਨੇ, ਜਾਤਾਂ ਪਾਤਾਂ ਦੇ ਦੰਗੇ ਹੋ ਜਾਂਦੇ ਨੇ। ਬਿਲਕੁਲ, ਕਿਉਂ? ਕਿਸੇ ਬੰਦੇ ਨੇ ਕਿਸੇ ਨੂੰ ਉਹ ਜਾਤੀ ਸੂਚਕ ਸ਼ਬਦ ਦੇ ਨਾਲ ਸੰਬੋਧਨ ਕਰ ਦਿੱਤਾ। ਸਾਡੀ ਜਿਹੜੀ ਹੈ ਇਹ ਵੰਡੀਆਂ ਪਾਤੀਆਂ ਆਪਾਂ ਜੀ, ਵੀ ਇਹ ਕਿਹੜੇ ਜੀ ਅਸੀਂ, ਇਹ ਮੈਨੂੰ ਤਾਂ ਪਤਾ ਨਹੀਂ ਸਿੱਖਾਂ ਦੀ ਵਰਾਇਟੀਆਂ ਕਿੱਥੋਂ ਅਸੀਂ ਬਣਾ ਲਈਆਂ। ਇਹ ਅਧਰਮੀ ਸਿੱਖ ਅਤੇ ਇਹ ਰਾਮਦਾਸੀਏ ਸਿੱਖ ਅਤੇ ਇਹ ਜੱਟ ਸਿੱਖ ਅਤੇ ਇਹ ਭਾਪੇ ਸਿੱਖ ਅਤੇ ਇਹ, ਮੈਨੂੰ ਤਾਂ ਅਜੀਬ ਜਿਹੀ ਗੱਲ ਲੱਗਦੀ ਹੈ। ਫਿਰ ਇੱਕ ਰਾਮਗੜੀਏ ਸਿੱਖ ਜੀ, ਹਾਲਾਂਕਿ ਰਾਮਗੜ੍ਹ ਕੋਈ, ਰਾਮਗੜ੍ਹੀਏ ਕੋਈ ਜਾਤ ਹੀ ਨਹੀਂ ਹੁੰਦੀ। ਰਾਈਟ, ਉਹ ਤਾਂ ਜੱਸਾ ਸਿੰਘ ਆਲੂ ਵਾਲੀ ਹੈ ਅਤੇ ਜੱਸਾ ਸਿੰਘ ਰਾਮਗੜ੍ਹੀ ਹੈ, ਉਹ ਨਿਖੇੜਨ ਵਾਸਤੇ ਵੀ ਕੋਈ ਰੀਜ਼ਨ ਨਾ ਹੋਵੇ। ਰਾਮਗੜ੍ਹ ਪਿੰਡ ਸੀ ਅਤੇ ਆਲੂ ਵਾਲ ਪਿੰਡ ਸੀ ਅਤੇ ਉੱਧਰੋਂ ਰਾਮਗੜ੍ਹੀਏ ਬਣਾ ਲਿਆ ਜੀ। ਸੋ ਇੱਕ ਸਾਡੀ ਇਹ ਮੂਰਖਤਾ ਦੀ ਸ਼ਿਖਰ ਹੈਗੀ ਹੈ ਵੀ ਸਾਕਸ਼ਾਤ ਗੁਰੂ ਗ੍ਰੰਥ ਸਾਹਿਬ ਸਾਡੇ ਸਾਹਮਣੇ ਸਾਨੂੰ ਕੁਛ ਹੋਰ ਨਿਰਦੇਸ਼ ਕਰ ਰਹੇ ਨੇ ਅਤੇ ਅਸੀਂ ਆਪਣੀ ਅੜੀ ਕਰਕੇ। ਇੱਕ ਬਹੁਤ ਚਿਰ ਹੋ ਗਏ ਕਿਤਾਬ ਪੜ੍ਹੀ ਸੀ, ਉਹ 'ਚ ਵੀ ਬੜੀ ਉਹ ਲੇਖਕ ਨੇ ਕਟਾਕਸ਼ ਕਰਕੇ ਬੜੀ ਸੋਹਣੀ ਗੱਲ ਕੀਤੀ ਸੀ ਜੀ। ਉਹ ਕਹਿੰਦਾ ਮੈਂ ਲੰਡਨ ਗਿਆ ਅਤੇ ਮੇਰਾ ਮਨ ਕੀਤਾ ਮੈਂ ਗੁਰੂ ਘਰ ਜਾਵਾਂ ਅਤੇ ਮੈਂ ਗੁਰਦੁਆਰੇ, ਕਿਸੇ ਨੂੰ ਪੁੱਛਿਆ ਵੀ ਮੈਂ ਗੁਰਦੁਆਰੇ ਜਾਣਾ ਕਿੱਧਰ ਹੈ, ਅਤੇ ਉਹ ਕਹਿੰਦਾ ਕਿਹੜੇ ਗੁਰਦੁਆਰੇ, ਜੱਟਾਂ ਦੇ ਗੁਰਦੁਆਰੇ ਕਿ ਲੁਹਾਣਿਆਂ ਦੇ ਗੁਰਦੁਆਰੇ? ਅਤੇ ਕਹਿੰਦਾ ਉਸ ਲਈ ਮੈਨੂੰ ਇੱਦਾਂ ਲੱਗਿਆ ਵੀ ਗੁਰੂ ਦਾ ਗੁਰਦੁਆਰਾ ਕੋਈ ਨਹੀਂ ਹੈਗਾ, ਜਾਂ ਜੱਟਾਂ ਦਾ ਹੈਗਾ, ਜਾਂ ਲੁਹਾਣਿਆਂ ਦਾ ਹੈਗਾ, ਜਾਂ ਭਾਪਿਆਂ ਦਾ ਹੈਗਾ, ਅਤੇ ਜਾਂ ਰਾਮਗੜੀਆਂ ਦਾ ਗੁਰਦੁਆਰਾ ਹੈ, ਅਤੇ ਗੁਰੂ ਦਾ ਗੁਰਦੁਆਰਾ ਕੋਈ ਨਹੀਂ ਹੈਗਾ। ਸੋ ਅੱਗੇ ਗੁਰੂ ਸਾਹਿਬ ਕੀ ਕਹਿੰਦੇ ਨੇ, ਕਹਿੰਦੇ ਚਾਰੇ ਵਰਨ ਆਖੇ ਸਭ ਕੋਈ, ਬ੍ਰਹਮ ਬਿੰਦ 'ਤੇ ਸਭ ਉਪਤ ਹੋਈ ਜੀ। ਮਨੁੱਖਾਂ ਨੇ ਚਾਰ ਵਰਨ ਵੰਡ ਲਏ ਨੇ ਜੀ, ਪਰ ਅਸਲ ਗੱਲ ਹੈਗੀ ਹੈ ਕਿ ਬ੍ਰਹਮ ਦੇ ਬੀਜ ਤੋਂ ਹੀ ਸਾਰੀ ਉਤਪਤੀ ਹੋਈ ਹੈ। ਜਿੱਦਾਂ ਭਗਤ ਕਬੀਰ ਜੀ ਬੜਾ ਸੋਹਣਾ ਕਹਿੰਦੇ ਨੇ, ਕਹਿੰਦੇ ਮਾਟੀ ਏਕ ਅਨੇਕ ਭਾਂਤ ਕਾਂਤ ਕੀ, ਸਾਜੀ ਸਾਜਣ ਹਰ ਹੈ, ਨਾ ਕੁਛ ਪੋਚ ਮਾਟੀ ਕੇ ਭਾਂਡੇ, ਨਾ ਕੁਛ ਪੋਚ ਘੁਮਾਰੇ। ਠੀਕ, ਨਾ ਤਾਂ ਘੁਮਾਰ ਦੇ ਵਿੱਚ ਕੋਈ ਕਮੀ ਹੈਗੀ ਹੈ ਅਤੇ ਨਾ ਦੇ ਭਾਂਡਿਆਂ ਵਿੱਚ, ਇੱਕੋ ਮਿੱਟੀ ਤੋਂ ਸਾਰੇ ਬਣੇ ਨੇ। ਕਹਿੰਦੇ ਮਾਟੀ ਏਕ ਸਗਲ ਸੰਸਾਰਾ, ਸਾਰਾ ਸੰਸਾਰ ਇੱਕੋ ਮਿੱਟੀ ਤੋਂ ਬਣਿਆ। ਬਹੁਵਿਧ ਭਾਂਡੇ ਘੜੇ ਘੁਮਾਰਾ, ਹੁਣ ਇੱਥੇ ਪਰਮਾਤਮਾ ਨੂੰ ਘੁਮਾਰ ਕਿਹਾ ਜੀ, ਉਹਨੇ ਇਹ ਭਾਂਡੇ ਕਈ ਤਰ੍ਹਾਂ ਦੇ ਘੜੇ ਨੇ। ਕਹਿੰਦੇ ਪੰਜ ਤੱਤ ਮਿਲ ਦੇਹੀ ਕਾ ਆਕਾਰਾ, ਇਹ ਦੇਹੀ ਪੰਜ ਤੱਤਾਂ ਦੀ ਬਣੀ ਹੈ ਜੀ। ਘੱਟ ਵੱਧ ਕੋ ਕਰੇ ਵਿਚਾਰਾ, ਕਹਿੰਦੇ ਵੀ ਇਹ ਅਸੀਂ ਕਹਿ ਸਕਦੇ ਬ੍ਰਾਹਮਣ ਵਿੱਚ ਕੁਝ ਜ਼ਿਆਦਾ ਤੱਤ ਹੈਗੇ ਨੇ ਅਤੇ ਸ਼ੂਦਰ ਵਿੱਚ ਘੱਟ ਹੈਗੇ ਨੇ, ਜੱਟਾਂ ਵਿੱਚ ਜ਼ਿਆਦਾ ਹੈਗੇ ਨੇ ਅਤੇ ਜਾਂ ਉਹਨਾਂ ਵਿੱਚ ਜ਼ਿਆਦਾ ਘੱਟ ਵੱਧ ਹੈਗੇ ਨੇ। ਰਾਈਟ, ਬੜੀ ਗੁਰੂ ਸਾਹਿਬ ਨੇ ਕਿੰਨੇ ਸੋਹਣੇ ਢੰਗ ਨਾਲ, ਪਰ ਇਹ ਦੇਖੋ ਇਹ ਗੱਲ ਕਰਨ ਦਾ, ਵਿਚਾਰਨ ਦਾ, ਪੜ੍ਹਨ ਦਾ, ਅਖੰਡ ਪਾਠ ਕਰਨ ਦਾ ਤਾਂ ਫਾਇਦਾ ਨਾ ਕਿ ਜੇ ਅਸੀਂ ਕਹੀ ਮੈਨੂੰ ਪਹਿਲੇ ਪਤਾ ਨਹੀਂ ਸੀਗਾ ਅਤੇ ਹੁਣ ਮੈਨੂੰ ਪਤਾ ਲੱਗ ਗਿਆ ਅਤੇ ਹੁਣ ਮੈਂ ਇਸ ਤੋਂ ਬਾਹਰ ਨਿਕਲਾਂ, ਹੁਣ ਮੈਂ ਇਸ ਤੋਂ ਬਾਹਰ ਨਿਕਲਾਂ। ਬਿਲਕੁਲ, ਐਬਸੋਲੂਟਲੀ ਰਾਈਟ। ਜਿਹੜੇ ਕਿ ਸੂਝਵਾਨ ਨੇ ਉਹ ਕੀ ਕਰਦੇ ਨੇ, ਜਿਹੜੇ ਅਸੀਂ ਦੇਖਿਆ ਜਿਹੜੇ ਬੰਦੇ ਸਮਝ ਜਾਂਦੇ ਨੇ, ਉਹ ਕਹਿੰਦੇ ਵੀਰ ਜੀ ਤੁਸੀਂ ਇਹ ਗੱਲ ਬੜੀ ਵਧੀਆ ਦੱਸੀ ਹੈ, ਸਾਨੂੰ ਪਤਾ ਨਹੀਂ ਸੀਗਾ, ਅਤੇ ਅਸੀਂ ਵੀ ਕਹਿੰਦੇ ਅੱਛਾ ਤੁਸੀਂ, ਉਹ ਕਹਿੰਦੇ ਦੱਸੋ ਜੀ ਕੀ ਕਰੀਏ। ਮੈਂ ਕਿਹਾ ਮੈਂ ਦੋ ਤਿੰਨ ਫੈਸਲੇ ਅਸੀਂ ਉਹਨਾਂ ਕੋਲ ਉਹਨਾਂ ਦੇ ਮੂੰਹੋਂ ਖਵਾ ਲੈਂਦੇ ਹਾਂ। ਮੈਂ ਇੱਕ ਤਾਂ ਜਿਹੜਾ ਤੁਸੀਂ ਵਿਜ਼ਿਟਿੰਗ ਕਾਰਡ ਨਵਾਂ ਛਪਾਓਗੇ ਨਾ, ਉਹ ਤੁਸੀਂ ਜਿਹੜੇ ਨਵਾਂ ਛਪਾਓਗੇ ਤਾਂ ਉਹ 'ਚ ਜਾਤ ਪਾਤ ਹਟਾ ਦਿਓ। ਠੀਕ, ਜਿਹੜਾ ਐਗਜਿਸਟਿੰਗ ਹੈ ਉਹ 'ਤੇ ਪੈਨ 'ਤੇ ਉਹਦੇ ਪੈਨ ਦੇ ਨਾਲ ਉਹਨੂੰ ਕਾਲਾ ਕਰ ਦਿਓ। ਜੇ ਤੁਹਾਡੀ ਘਰ ਦੇ ਬਾਅਦ ਨੇਮ ਪਲੇਟ ਲਾਈ ਹੋਈ ਹੈ ਅਤੇ ਉੱਧਰੋਂ ਤੁਸੀਂ ਉਹ ਜਾਤ ਪਾਤ ਹਟਾ ਦਿਓ ਜੀ। ਜਦੋਂ ਤੁਸੀਂ ਵਿਆਹ ਸ਼ਾਦੀ ਦੇ ਕਾਰਡ ਛਪਾਓਗੇ ਤਾਂ ਤੁਸੀਂ ਜਾਤ ਪਾਤ ਨਾ ਲਿਖਿਓ। ਇਹ ਦੀਜ਼ ਆਰ ਫਿਊ ਆਫ ਦਾ ਵੇਜ਼ ਇਨ ਵਿੱਚ ਵੀ ਕੈਨ ਟੈਲ ਅਦਰਸ ਕਿ ਅਸੀਂ ਜਾਤ ਪਾਤ ਵਿੱਚ ਵਿਸ਼ਵਾਸ ਨਹੀਂ ਕਰਦੇ। ਰਾਈਟ, ਮੈਨੂੰ ਕੋਈ ਜਿਹੜੇ ਮੇਰੀ ਜਾਤ ਪੁੱਛਦਾ ਤਾਂ ਮੈਂ ਕਹਿੰਦਾ ਵੀ ਤੁਸੀਂ ਗੁਰੂ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰ ਰਹੇ ਹੋ ਅਤੇ ਗੁਰੂ ਸਾਹਿਬ ਨੇ ਕਿਹਾ ਜਾਤ ਜਨਮ ਨੇ ਪੁੱਛੀ ਹੈ, ਸੱਚ ਕਰ ਲਿਓ ਬਤਾਏ, ਸਾ ਜਾਤ ਸਾ ਪਤ ਹੈ ਜਿਹੇ ਕਰਮ ਕਮਾਏ। ਕਿਸੇ ਕੋਲੋਂ ਉਹਦੀ ਜਾਤ ਅਤੇ ਜਨਮ ਸਥਾਨ ਵੀ ਕਿਹੜੇ ਖਾਨਦਾਨ 'ਚ ਹੋਇਆ ਉਹ ਨਹੀਂ ਪੁੱਛਣਾ ਚਾਹੀਦਾ, ਬਲਕਿ ਜਿਹੜੀ ਜੋਤ ਹੈਗੀ, ਜਾਣੋ ਜੋਤ ਨਾ ਪੁੱਛੋ ਜਾਤੀ। ਠੀਕ, ਜੋਤ ਨੂੰ ਪਛਾਣੋ, ਉਹਦੇ ਅੰਦਰ ਜੋ ਮੈਰਿਟ ਹੈਗਾ, ਜੋ ਗੁਣ ਹੈਗੇ ਨੇ ਉਹਦੀ ਪਛਾਣ ਕਰੋ, ਨਾ ਕਿ ਉਹਦੀ ਜਾਤ ਦੀ ਪਛਾਣ ਕਰੋ। ਫਿਰ ਅੱਗੇ ਗੁਰੂ ਸਾਹਿਬ ਨੇ ਕਹਿਤ ਨਾਨਕ ਇਹ ਜਿਉ ਕਰਮ ਬੰਦ ਹੋਈ, ਜਿਹੜੀ ਜਿੰਦ ਹੈਗੀ ਹੈ ਕਰਮਾਂ ਦੀ, ਸੰਸਕਾਰਾਂ ਦੀ ਬੱਝੀ ਰਹਿੰਦੀ ਹੈ, ਬਿਨ ਸਤਿਗੁਰ ਭੇਟੇ ਮੁਕਤ ਨਾ ਹੋਈ। ਸਤਿਗੁਰੂ ਦੀ ਸ਼ਰਨ ਤੋਂ ਆਏ ਤੋਂ ਬਿਨਾਂ ਬੰਦੇ ਦੀ ਮੁਕਤੀ ਨਹੀਂ ਹੁੰਦੀ। ਹੁਣ ਇਹ ਗੱਲ ਸਾਰਿਆਂ ਲਈ ਹੈਗੀ ਹੈ, ਚਾਹੇ ਕੋਈ ਬ੍ਰਾਹਮਣ ਹੈ ਚਾਹੇ ਕੋਈ ਸ਼ੂਦਰ ਹੈ। ਅੱਗੇ ਇੱਕ ਬੜਾ ਇਨਕਲਾਬੀ ਸ਼ਬਦ ਅਸੀਂ ਹੋਰ ਪੜ੍ਹਦੇ ਹਾਂ ਭਗਤ ਕਬੀਰ ਜੀ ਦਾ। ਹੁਣ ਭਗਤ ਕਬੀਰ ਜੀ ਨੀਵੀਂ ਜਾਤ 'ਚੋਂ ਸੀਗੇ ਜੀ, ਬ੍ਰਾਹਮਣ ਉਹਨਾਂ ਨੂੰ ਹਮੇਸ਼ਾ ਮਤਲਬ ਕਿ ਤਾਨੇ ਮਿਹਣੇ ਚੱਲਦੇ ਰਹਿੰਦੇ ਸੀਗੇ, ਬਨਾਰਸ ਵਿੱਚ ਰਹਿੰਦੇ ਸੀ।
ਉਹਨਾਂ ਨੇ ਵੀ ਕਰਮਕਾਂਡ ਦਾ ਪਖੰਡ ਦਾ ਪੂਰਾ ਵਿਰੋਧ ਕੀਤਾ ਜੀ। ਹੁਣ ਉਹ ਦੇਖੋ ਕੀ ਕਹਿੰਦੇ ਨੇ, ਕਹਿੰਦੇ ਗਰਭ ਵਾਸਨਾ ਕੁੱਲ ਨਹੀਂ ਜਾਤੀ, ਮਾਤਾ ਦੇ ਗਰਭ ਵਿੱਚ ਨਾ ਤਾਂ ਬੰਦੇ ਦਾ ਕੋਈ ਕੁੱਲ ਹੁੰਦਾ ਅਤੇ ਨਾ ਕੋਈ ਜਾਤ ਹੁੰਦੀ ਹੈ। ਬ੍ਰਹਮ ਬਿੰਦ ਅਤੇ ਸਭ ਉਤਪਾਤੀ ਜੀ, ਬ੍ਰਹਮ ਤੋਂ ਹੀ ਸਾਰੀ ਉਤਪੱਤੀ ਹੁੰਦੀ ਹੈ ਜੀ। ਕਹੋ ਰੇ ਪੰਡਿਤ ਬਾਹਮਣ ਕਬ ਤੇ ਹੋਏ, ਕਹਿੰਦੇ ਪੰਡਿਤ ਦੱਸ ਤੂੰ ਕਿਹੜੇ ਸਟੇਜ ਤੋਂ ਬਾਹਮਣ ਬਣਿਆ। ਬਾਹਮਣ ਕਹਿ ਕੇ ਜਨਮ ਅਤਕ ਹੋਏ, ਵੀ ਇਹ ਬਾਹਮਣ ਆਖ ਆਖ ਕੇ ਹੁਣ ਅਸੀਂ ਜੱਟ ਜੱਟ ਆਖਦੇ ਹਾਂ, ਅਸੀਂ ਰਾਮਗੜੀ ਆਖਦੇ ਹਾਂ, ਗੱਲ ਤਾਂ ਉਨੀ ਹੈ। ਜਿਹੜੀ ਮੂਰਖਤਾ ਉਹ ਕਰਦੇ ਸੀਗੇ ਉਹਨਾਂ ਨੇ ਘਟਾਤੀ ਹੈ, ਅਸੀਂ ਫੜ ਲਈ ਹੈ, ਅਸੀਂ ਜ਼ਿਆਦਾ ਕਰਦੇ ਹਾਂ। ਅਫਸੋਸ ਸੀ ਕਿ ਇਹੀ ਗੱਲ ਹੈਰਾਨੀ ਹੁੰਦੀ ਹੈ ਕਿ ਜਿਸ ਤਰ੍ਹਾਂ ਤੁਸੀਂ ਜੋ ਦੱਸ ਰਹੇ ਹੋ ਕਿ ਈਵਨ ਗੁਰੂ ਵੀ ਜਦੋਂ ਅਸੀਂ ਦੇਖਦੇ ਹਾਂ ਤਾਂ ਕੋਈ ਕਿਤੇ ਵੀ ਕੋਈ ਐਸੀ ਗੱਲ ਕਿਤੇ ਵੀ ਨਹੀਂ ਨਜ਼ਰ ਆਉਂਦੀ, ਭਾਵੇਂ ਉਹਨਾਂ ਦੇ ਸਿਰ 'ਤੇ ਪਈ ਹੋਈ ਗੱਲ ਕਿ ਕਿਤੇ ਜਾਤ ਪਾਤ ਨੂੰ ਅੱਗੇ ਲਿਆ ਕੇ ਉਹਨਾਂ ਨੇ ਕੋਈ ਗੱਲ ਕੀਤੀ ਹੋਏ। ਪਰ ਅੱਜ ਜਿਹੜੀ ਇਹ ਕੋਡ ਸਾਡੇ 'ਚ ਵੱਧਦਾ ਜਾ ਰਿਹਾ, ਇਸ ਪ੍ਰਤੀ ਸਾਨੂੰ ਸੁਹਿਰਤਾ ਨਾਲ ਇਸ ਨੂੰ ਨਜਿੱਠਣਾ ਪਏਗਾ, ਨਹੀਂ ਤਾਂ ਅਦਰਵਾਈਜ਼ ਹੋਰ ਪ੍ਰੋਬਲਮ ਜਿਹੜੇ ਨੇ ਉਹ ਸਾਡੇ ਵਾਸਤੇ ਆਉਣਗੇ। ਲੈਣੇ ਇੱਕ ਬ੍ਰੇਕ 'ਚ ਵਾਪਸ ਆ ਕੇ ਹੋਰ ਗੱਲਬਾਤ ਕਰਦੇ। ਵੈਨਕੂਵਰ ਵਿੱਚ ਮਰੀਨ ਡਰਾਈਵ 'ਤੇ ਸਥਿਤ ਰੀਅਲ ਕੈਨੇਡੀਅਨ ਸੁਪਰ ਸਟੋਰ ਉਹ ਵਨ ਸਟਾਪ ਖਰੀਦਦਾਰੀ ਦਾ ਹੱਲ ਹੈ ਜਿੱਥੇ ਤੁਹਾਨੂੰ ਵੈਰਾਈਟੀ, ਵੈਲਿਊ ਅਤੇ ਹਰ ਕਿਸਮ ਦੀਆਂ ਸਾਊਥ ਏਸ਼ੀਅਨ ਸਪੈਸ਼ਲਿਟੀਜ਼ ਵਾਜਿਬ ਕੀਮਤਾਂ 'ਤੇ ਮਿਲਦੀਆਂ ਹਨ। ਸਾਫ਼ ਸੁਥਰੀਆਂ, ਹਾਈ ਕੁਆਲਿਟੀ ਤਾਜ਼ੀ ਸਬਜ਼ੀਆਂ, ਫਲ, ਬੇਕਰੀ, ਡੇਅਰੀ, ਰੈਗੂਲਰ ਅਤੇ ਭਾਰਤੀ ਗਰੋਸਰੀ ਇੱਥੇ ਉਪਲਬਧ ਹੈ। ਆਓ ਅਤੇ ਆ ਕੇ ਇੱਕੋ ਥਾਂ ਤੋਂ ਘਰ ਦੀ ਲੋੜ ਦੀ ਹਰੇਕ ਚੀਜ਼ ਲੈ ਜਾਓ। ਹੋਰ ਜਾਣਕਾਰੀ ਲਈ ਕਾਲ ਕਰੋ 604-322-3727। We cater to all your ethnic needs. Thank you for shopping at Superstore on Marine Drive. ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਗੁਰਬਾਣੀ ਵਿੱਚ ਜਾਤ ਪਾਤ ਨੂੰ ਕੋਈ ਥਾਂ ਨਹੀਂ ਦਿੱਤੀ ਗਈ, ਪਰ ਕੀ ਕਾਰਨ ਹੈ ਕਿ ਅਸੀਂ ਇਹਨਾਂ ਚੀਜ਼ਾਂ ਵਿੱਚ ਗ੍ਰਸਤ ਹੁੰਦੇ ਜਾ ਰਹੇ ਹਾਂ ਅਤੇ ਇਹ ਸਮਝ ਨਹੀਂ ਸਕ ਰਹੇ ਕਿ ਅਸਲ ਵਿੱਚ ਗੁਰਬਾਣੀ ਸਾਨੂੰ ਕੀ ਕਹਿ ਰਹੀ ਹੈ। ਗੁਰਬਾਣੀ ਨੂੰ ਅਸੀਂ ਮੱਥਾ ਤਾਂ ਜ਼ਰੂਰ ਟੇਕ ਰਹੇ ਹਾਂ, ਪਰ ਗੁਰਬਾਣੀ ਸਾਨੂੰ ਕੀ ਉਪਦੇਸ਼ ਕਰ ਰਹੀ ਹੈ, ਉਸ ਦੇ ਉੱਤੇ ਕਿਉਂ ਨਹੀਂ ਚੱਲ ਰਹੇ, ਇੱਕ ਬਹੁਤ ਵੱਡੀ ਸਮੱਸਿਆ ਹੈ। ਅੱਜ ਨਵੀਂ ਪੀੜ੍ਹੀ ਵੀ ਜੋ ਹੈ ਉਸਨੂੰ ਅਸੀਂ ਜੋੜਨ ਵਿੱਚ ਕਾਮਯਾਬ ਨਹੀਂ ਹੋ ਰਹੇ, ਪ੍ਰਚਾਰ ਤਾਂ ਬਹੁਤ ਹੋ ਰਿਹਾ ਹੈ, ਗੁਰਦੁਆਰੇ ਹੋਰ ਨਵੇਂ ਬਣ ਰਹੇ ਨੇ, ਉਸ ਤੋਂ ਇਲਾਵਾ ਮੀਡੀਆ ਵਿੱਚ ਵੀ ਬਹੁਤ ਪ੍ਰਚਾਰ ਹੋ ਰਿਹਾ, ਪਰ ਕਿਹੜੇ ਉਹ ਕਾਰਨ ਨੇ ਕਿ ਇਸ ਦੇ ਉੱਤੇ ਅਸੀਂ ਕੁਝ ਠੱਲ ਨਹੀਂ ਪਾ ਸਕ ਰਹੇ, ਖਾਸ ਤੌਰ 'ਤੇ ਜਦੋਂ ਜਾਤ ਪਾਤ ਦੀ ਗੱਲ ਆਉਂਦੀ ਹੈ। ਅੱਜ ਅਸੀਂ ਜਦੋਂ ਆਪਣੇ ਸਮਾਜ ਵਿੱਚ ਦੇਖਦੇ ਹਾਂ ਤਾਂ ਸਾਡੀ ਨਵੀਂ ਪੀੜ੍ਹੀ ਜੋ ਹੈ ਸਾਡੇ ਤੋਂ ਦੂਰ ਹੋ ਰਹੀ ਹੈ ਇਹਨਾਂ ਮੁੱਦਿਆਂ ਦੇ ਉੱਤੇ, ਕਿਉਂਕਿ ਉਹ ਕਹਿੰਦੀ ਕਿ ਤੁਸੀਂ ਕਹਿੰਦੇ ਕੁਝ ਹੋਰ ਹੋ, ਕਰਦੇ ਕੁਝ ਹੋਰ ਹੋ। ਅੱਜ ਅਸੀਂ ਦੇਖ ਰਹੇ ਹਾਂ ਕਿ ਸਾਡੇ ਹੀ ਬੱਚੇ ਜੋ ਹਨ ਦੂਸਰੇ ਧਰਮਾਂ ਵਿੱਚ ਵੀ ਵਿਆਹ ਕਰਵਾ ਰਹੇ ਨੇ, ਬਲਕਿ ਜਾਤ ਪਾਤ ਦੀ ਉਹ ਸੋਚ ਜੋ ਹੈ ਬਹੁਤ ਥਾਵਾਂ 'ਤੇ ਤਾਂ ਉਸ ਤੋਂ ਉੱਤੇ ਵੀ ਉੱਠ ਰਹੇ ਨੇ, ਪਰ ਅਸੀਂ ਉਸਨੂੰ ਅਸੈਪਟ ਕਰਨ ਲਈ ਤਿਆਰ ਨਹੀਂ ਹੋ ਰਹੇ। ਇਸੇ ਸੰਬੰਧ ਵਿੱਚ ਆਓ ਹੋਰ ਚਰਚਾ ਕਰਦੇ ਹਾਂ ਕੈਪਟਨ ਯਸ਼ਪਾਲ ਸਿੰਘ ਜੀ ਨਾਲ। ਸੋ ਕੈਪਟਨ ਸਾਹਿਬ, ਜਿਸ ਤਰ੍ਹਾਂ ਬ੍ਰੇਕ ਤੋਂ ਪਹਿਲਾਂ ਗੱਲ ਚੱਲ ਰਹੀ ਸੀ, ਖਾਸ ਤੌਰ 'ਤੇ ਇਹਨਾਂ ਚੀਜ਼ਾਂ ਦਾ ਅਸਰ ਜੋ ਤੁਸੀਂ ਬਾਣੀ ਪੜ੍ਹ ਰਹੇ ਹਾਂ, ਬਾਰ ਬਾਰ ਅਸੀਂ ਕਹਿ ਰਹੇ ਹਾਂ ਕਿ ਜਾਤ 'ਤੇ ਕਦੇ ਮਾਣ ਨਾ ਕਰੋ, ਤੁਸੀਂ ਗਰਮ ਨਾ ਕਰੋ, ਪਰ ਉਸੀ ਚੀਜ਼ ਨੂੰ ਹੀ ਜੋ ਹੈ ਅਸੀਂ ਜਦੋਂ ਘਰਾਂ 'ਚ ਲੈ ਕੇ ਆ ਰਹੇ ਹਾਂ ਤਾਂ ਇੱਕ ਵਿਰੋਧ ਹੋ ਰਿਹਾ ਸਾਡਾ ਆਪਣੇ ਘਰਾਂ ਦੇ ਵਿੱਚ ਹੀ। ਜਿਹੜੀ ਸਾਡੀ ਨਵੀਂ ਪਨੀਰੀ ਹੈ ਖਾਸ ਤੌਰ 'ਤੇ ਇਹਨਾਂ ਮੁਲਕਾਂ ਦੇ ਵਿੱਚ, ਉਹ ਰਿਵੋਲਟ ਕਰ ਰਹੀ ਹੈਗੀ, ਉਹ ਕਹਿ ਰਹੀ ਕਿ ਨਹੀਂ ਅਸੀਂ ਨਹੀਂ ਇਸਨੂੰ ਮੰਨਦੇ ਹੈਗੇ, ਅਤੇ ਇਹ ਇੰਟਰ ਰੇਸ਼ੀਅਲ ਮੈਰਿਜਿਸ ਜਿਹੜੀਆਂ ਔਨ ਦਾ ਰਾਈਜ਼ ਹੈਗੀਆਂ, ਜਿਹੜੇ ਅੰਕੜੇ ਆ ਰਹੇ ਹੈਗੇ ਨੇ। ਹੁਣ ਇਹ ਚੀਜ਼ ਸਾਡੇ ਦਿਮਾਗ ਵਿੱਚ ਕਿਉਂ ਨਹੀਂ ਬੈਠ ਰਹੀ, ਕੀ ਕਾਰਨ ਹੈ ਕਿ ਅੱਜ ਵੀ ਉਹ ਜੱਟਪੁਣਾ ਜਾਂ ਇਹ ਰਾਮਗੜੀਆ ਹੈ ਜਾਂ ਜਿਹੜਾ ਤੁਸੀਂ ਜ਼ਿਕਰ ਕਰੇ ਸੀ ਲੁਬਾਣਾ ਹੈ ਜਾਂ ਕੋਈ ਹੋਰ ਹੈ, ਅਤੇ ਈਵਨ ਗੁਰਦੁਆਰਿਆਂ ਵਿੱਚ ਵੀ ਇਹ ਚੀਜ਼ਾਂ ਜਿਹੜੀਆਂ ਨੇ, ਭਾਵੇਂ ਆਫਕੋਰਸ ਓਪਨਲੀ ਤਾਂ ਨਹੀਂ ਹੁੰਦੀਆਂ, ਪਰ ਜਾਤ ਦੇ ਆਧਾਰ 'ਤੇ ਗੁਰਦੁਆਰੇ ਵੀ ਬਣ ਰਹੇ ਹੈਗੇ ਨੇ। ਸੋ ਇਹ ਕੌਂਟਰਡਿਕਸ਼ਨ ਜਿਹੜੀ ਹੈ ਕਿਸ ਪਾਸੇ ਨੂੰ ਲੈ ਕੇ ਜਾ ਰਹੀ ਸਾਨੂੰ? ਇਹਦਾ ਅਗੇਨ ਸਾਡੀ ਜਿਹੜੀ ਸੌੜੀ ਸੋਚ ਹੈ, ਨੈਰੋ ਮਾਈਂਡਡਨੈਸ ਹੈ ਜੀ, ਅਤੇ ਉਹਦਾ ਇੱਕ ਕਾਰਨ ਹੁੰਦਾ ਹੈ, ਰਾਈਟ। ਅਤੇ ਦੂਜੀ ਗੱਲ ਇਹ, ਜਿਹੜੇ ਅਸੀਂ ਗੁਰਬਾਣੀ ਨੂੰ ਅਸੀਂ ਪੜ੍ਹੀਏ ਵਿਚਾਰੀਏ ਅਤੇ ਫਿਰ ਉਹ ਸਾਡਾ ਬਰੋਡ ਮਾਇੰਡ ਜਿਹੜਾ ਬਰੋਡ ਹੋਣਾ, ਹੋਰਾਈਜ਼ਨ ਵਾਈਡ ਹੋਣਾ ਸ਼ੁਰੂ ਹੋ ਜਾਂਦਾ। ਇਹਦਾ ਇੱਕ ਕਾਰਨ ਤਾਂ ਮੈਂ ਇਹੀ ਸਮਝਦਾ ਕਿ ਅਸੀਂ ਬਹੁਤੇ ਬੰਦੇ ਗੁਰਬਾਣੀ ਆਪ ਪੜ੍ਹਦੇ ਵਿਚਾਰਦੇ ਹੀ ਨਹੀਂ ਹੈਗੇ ਜੀ, ਅਤੇ ਜਿਵੇਂ ਦੱਸਿਆ ਕਿ ਪ੍ਰਚਾਰਕ ਵੀ ਕਈ ਵਾਰ ਉਹ ਗੱਲਾਂ ਨੂੰ ਅਵੋਇਡ ਹੀ ਕਰ ਜਾਂਦੇ ਨੇ ਜਿਹੜੀ ਗੱਲਾਂ ਨਾਲ ਸੰਗਤ ਵਿੱਚ ਕੋਈ ਉਥਲ ਪੁਥਲ ਜਾਂ ਕੁਸਰ ਮੁਸਰ ਨਾ ਹੋਵੇ, ਉਹ ਜਿਹੜੀ ਨਿਊਟਰਲ ਜੀ ਜਿਹੜੀ ਸਾਧ ਸੰਗਤ ਜੀ ਗੁਰਦੁਆਰੇ ਆਇਆ ਕਰੋ, ਗੁਰੂ ਦਾ ਜਸ ਗਾਇਆ ਕਰੋ, ਜੀਵਨ ਸਫਲਾ ਕਰੋ, ਗੁਰੂ ਦਾ ਲੰਗਰ ਤਿਆਰ ਹੈ ਛੱਕ ਕੇ ਜਾਓ, ਮਤਲਬ ਉਹ ਇਸ ਤਰ੍ਹਾਂ ਦੀਆਂ ਬਸ ਗੱਲਾਂ ਹੁੰਦੀਆਂ। ਸੋ ਜੀਵਨ ਸਫਲਾ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਕੀ ਸਿਰਫ ਗੁਰਦੁਆਰੇ ਜਾਣ ਨਾਲ ਜੀਵਨ ਸਫਲਾ ਹੋ ਜਾਏਗਾ? ਨਹੀਂ ਜੀ, ਇਹ ਇਸ ਤਰ੍ਹਾਂ ਹੈ ਕਿ ਜਿਵੇਂ ਅਸੀਂ ਕਿਸੇ ਬੱਚੇ ਨੂੰ ਕਹੀਏ ਵੀ ਤੂੰ ਮੈਡੀਕਲ ਸਕੂਲ ਰੋਜ਼ ਜਾਇਆ ਕਰ, ਸਵੇਰੇ ਜਾਇਆ ਕਰ ਅਤੇ ਸ਼ਾਮੀ ਆ ਜਾਇਆ ਕਰ ਅਤੇ ਤੂੰ ਡਾਕਟਰ ਬਣ ਜਾਏਗਾ, ਪੜ੍ਹਿਆ ਨਾ ਕਰ। ਹਾਂਜੀ, ਪੜ੍ਹਿਆ ਨਾ ਕਰ, ਇਹ ਉਸ ਤਰ੍ਹਾਂ ਹੈ ਜੀ, ਮਤਲਬ ਗੁਰਦੁਆਰੇ ਜਾਣਾ ਤਾਂ ਜ਼ਰੂਰ ਹੈ, ਬਿਲਕੁਲ ਬਹੁਤ, ਪਰ ਗੁਰਦੁਆਰੇ ਜਾ ਕੇ ਕਰਨਾ ਕੀ ਹੈ? ਗੁਰਦੁਆਰੇ ਹੋਏ ਸੋਝੀ ਪਾਈ, ਗੁਰਦੁਆਰੇ ਹੋਏ ਸੋਝੀ ਪਾਈ, ਉੱਥੇ ਜਾ ਕੇ ਗੁਰੂ ਤੋਂ ਸੋਝੀ ਲੈਣੀ ਹੈ, ਰਾਈਟ। ਉਧਰੋਂ ਪਤਾ ਲੱਗੇ ਕਿ ਮੈਂ ਕਿਹੜੇ ਰਸਤੇ ਤੁਰਿਆ ਹੋਇਆ ਅਤੇ ਗੁਰੂ ਸਾਹਿਬ ਨੂੰ ਕੀ ਰਸਤਾ ਅਪਣਾਉਣ ਲਈ ਕਹਿੰਦੇ ਨੇ ਜੀ, ਅਤੇ ਫਿਰ ਉਸ ਨੂੰ ਛੱਡਣਾ ਚਾਹੀਦਾ। ਮੈਂ ਕਹਿੰਦਾ ਇਹ ਤਾਂ ਬੜੇ ਜਾਤ ਪਾਤ ਨਹੀਂ, ਤਾਂ ਬਹੁਤ ਛੋਟੀ ਗੱਲ ਹੈ, ਕਿਉਂਕਿ ਮੈਂ ਇਹ ਗੱਲ ਸਮਝ ਸਕਦਾ, ਮੈਂ ਵੀ ਇੱਕ ਇਨਸਾਨ ਹੈਗਾ, ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਤਾਂ ਬੜੇ ਹੀ ਸਟਰੋਂਗ ਨੇ, ਇਹ ਤਾਂ ਕਾਬੂ ਆਉਂਦੇ ਹੀ ਨਹੀਂ ਹੈਗੇ, ਇਹ ਤਾਂ ਕੋਈ ਵਿਰਲਾ ਹੀ ਹੈਗਾ। ਪਰ ਕੁਛ ਗੱਲਾਂ ਤਾਂ ਬੜੀਆਂ ਸਿੰਪਲ ਗੁਰੂ ਸਾਹਿਬ ਨੇ ਦੱਸੀਆਂ, ਵੀ ਜ਼ਿਆਦਾ ਨਸ਼ੇ ਤੋਂ ਬਚ ਕੇ ਰਹੋ, ਕੇਸਾਂ ਦੀ ਬੇਅਦਬੀ ਨਾ ਕਰੋ, ਜਾਤ ਪਾਤ ਛੱਡ ਦਵੋ,
ਇੱਕ ਸਮਾਰਟ ਸਟੂਡੈਂਟ ਹੁੰਦਾ ਨਾ ਉਹ ਕੀ ਕਰਦਾ ਹੈ, ਜਿਹੜੇ ਸਭ ਤੋਂ ਪਹਿਲੇ ਸੌਖੇ ਸਵਾਲ ਹੁੰਦੇ ਨੇ ਨਾ ਉਹ ਕਰ ਲੈਂਦਾ ਜੀ। ਮੈਂ ਕਹਿੰਦਾ ਗੁਰੂ ਸਾਹਿਬ ਜਿਹੜੀ ਸੌਖੀ ਸੌਖੀ ਸਿੱਖਿਆਵਾਂ ਨੇ ਪਹਿਲੇ ਉਹ ਤਾਂ ਬਣਾ ਲਈਏ, ਰਾਈਟ, ਅਤੇ ਫਿਰ ਜਿਹੜੇ ਵਿਕਾਰ ਨੇ ਇਹ ਵੀ ਆਪਣੇ ਆਪ ਹੀ ਕਾਬੂ ਹੋਣ, ਗੁਰੂ ਦੀ ਕਿਰਪਾ ਹੋ ਜਾਏਗੀ। ਪਰ ਅਸੀਂ ਤਾਂ ਜਿਹੜੀ ਬੜੀ ਇੱਕ ਬੇਸਿਕ ਮੁੱਢਲੀ ਜਿਹੜੀ ਗੱਲ ਹੈ ਗੁਰੂ ਸਾਹਿਬ ਦੀ, ਉਹ ਹੀ ਮੰਨਣ ਨੂੰ ਰਾਜ਼ੀ ਨਹੀਂ ਹੈਗੇ। ਇਹਦੇ ਵਿੱਚ ਨਾ ਕਈ ਵਾਰ ਕੀ ਹੁੰਦਾ, ਇਹ ਸੌੜੀ ਸੋਚ ਜਿੱਦਾਂ ਮੈਂ ਓਬਜ਼ਰਵ ਕਰਦਾ, ਮਤਲਬ ਕਿ ਆਮ ਤੌਰ 'ਤੇ ਇਹ ਸਾਡੇ ਸ਼ਿਪਸ 'ਤੇ ਜਿਹੜੇ ਅਸੀਂ ਜਾਈਦਾ ਸੀਗਾ ਨਾ, ਅਤੇ ਸ਼ਿਪ 'ਤੇ ਸਾਨੂੰ ਮਲਟੀ ਕਲਚਰਲ ਬੰਦੇ ਮਿਲਦੇ ਨੇ। ਜਦੋਂ ਇੰਡੀਅਨ ਸ਼ਿਪ 'ਤੇ ਕੰਮ ਕਰੀਦਾ ਸੀਗਾ, ਉਸੇ ਸ਼ਿਪ 'ਤੇ ਤੁਹਾਨੂੰ ਬੰਗਾਲੀ ਵੀ, ਮਦਰਾਸੀ ਵੀ, ਮਲਿਆਲੀ ਵੀ, ਪੰਜਾਬੀ ਸਾਰੇ ਹੁੰਦੇ ਨੇ। ਅਤੇ ਜਦੋਂ ਅਸੀਂ ਫੋਰਨ ਕੰਪਨੀ ਜਿਹੜੇ ਉੱਥੇ ਫਿਲੀਪੀਨੋਸ, ਚਾਈਨੀਜ਼ ਦੇ ਨਾਲ ਕੰਮ ਕੀਤਾ ਜੀ, ਇਹਨਾਂ ਜਗ੍ਹਾ 'ਤੇ ਗੁਰਬਾਣੀ ਨੇ ਮੇਰਾ ਬੜਾ ਸਾਥ ਦਿੱਤਾ। ਹਾਂ, ਜਦ ਮੈਂ ਛੋਟੇ ਹੁੰਦੇ ਗਿਆ ਨਾ ਇਹ ਮਰਚੈਂਟ ਵਿੱਚ ਪਹਿਲੇ ਗਿਆ 10+2 ਤੋਂ ਬਾਅਦ, ਅਤੇ ਮੈਨੂੰ ਐਡਵਾਈਸ ਦੇਣ ਵਾਲੇ ਬੰਦੇ ਕੋਈ ਸੀਨੀਅਰ ਹੁੰਦੇ ਜਿੱਦਾਂ, ਉਹ ਪਤਾ ਕਿ ਡੂ ਨੋਟ ਟਰੱਸਟ ਮਲਿਆਲੀਸ, ਹੁਣ ਇਹ ਸੀਨੀਅਰ ਇਹ ਮੈਨੂੰ ਸਿੱਖਿਆ ਦੇ ਰਹੇ ਨੇ, ਰਾਈਟ, ਇਹ ਬੰਗਾਲੀ ਬੜੇ ਖਤਰਨਾਕ ਹੁੰਦੇ ਨੇ। ਉਸ ਟਾਈਮ ਸੋਚਿਆ ਇਹ ਮੈਨੂੰ ਇਹ ਕਹਿ ਰਿਹਾ, ਅਤੇ ਹੋ ਸਕਦਾ ਜਿਵੇਂ ਇਹ ਹੁਣ ਇਹ ਪੰਜਾਬੀ ਬਾਰੇ ਵੀ ਦੇ ਕਹਿੰਦਾ ਹੋਵੇ, ਰਾਈਟ। ਫਿਰ ਦੂਜੀ ਗੱਲ ਮੈਨੂੰ ਐਸੀ ਵੀ ਗੁਰਬਾਣੀ 'ਤੇ ਅਸੀਂ ਇਹ ਪੜ੍ਹਦੇ ਸੀ, ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸੰਬੰਧ, ਮੈਂ ਸੋਚਿਆ ਕਿ ਮੈਂ ਕਿਸੇ ਦੀ ਗੱਲ 'ਤੇ ਧਿਆਨ ਨਹੀਂ ਦੇਣਾ ਕਿ ਮਲਿਆਲੀ ਕਿੱਦਾਂ ਦੇ ਹੁੰਦੇ ਨੇ, ਔਰ ਵਾਹਿਗੁਰੂ ਦੀ ਵੀਰ ਜੀ ਇੰਨੀ ਬਖਸ਼ਿਸ਼ ਹੈ, ਮੇਰੇ ਸਾਰੇ ਦੋਸਤ ਰਹੇ ਨੇ ਮਲਿਆਲੀ ਵੀ ਬੰਗਾਲੀ, ਔਰ ਆਪਣੇ ਨਾਲ ਮੂੰਹ ਕਹਿੰਦੇ ਰਹੇ ਨੇ ਕਿ ਉਹ ਵੀ ਸਾਨੂੰ ਤੁਹਾਡੇ ਨਾਲ ਗੱਲ ਕਰਕੇ ਤੁਹਾਡੇ ਨਾਲ ਵਿਚਰ ਕੇ ਬੜਾ ਅੱਛਾ ਲੱਗਦਾ ਰਿਹਾ, ਰਾਈਟ, ਕਿ ਫਿਲੀਪੀਨੋ ਹੋਣ ਕਿ ਚਾਈਨੀਜ਼ ਹੋਣ, ਮੈਂ ਕਦੀ ਕਿਸੇ ਨੂੰ ਉਪਰਾ ਨਹੀਂ ਸਮਝਿਆ। ਮੈਂ ਮਨ 'ਚ ਹਮੇਸ਼ਾ, ਹਾਲਾਂਕਿ ਭਾਵੇਂ ਉਹਨਾਂ ਦਾ ਬਿਹੇਵੀਅਰ ਥੋੜ੍ਹਾ ਰੁੱਖਾ ਹੁੰਦਾ ਸੀ ਕਿਉਂਕਿ ਉਹਨਾਂ ਦੇ ਵੀ ਆਪਣੇ ਬੈਰੀਅਰਸ ਬਣੇ ਹੋਏ ਨੇ, ਪਰ ਮੈਂ ਆਪਣੇ ਮਨ ਵਿੱਚ ਹਮੇਸ਼ਾ ਗੁਰੂ ਦਾ ਉਪਦੇਸ਼ ਇਹ ਰੱਖਦਾ ਸੀਗਾ ਵੀ ਸਭ ਮੈਂ ਜੋਤ ਜੋਤ ਹੈ ਸੋਏ ਤਿਸਦੇ ਚਾਨਣ, ਸਭ ਚਾਨਣ ਹੋਏ, ਜਿੱਥੇ ਤੱਕ ਵਾਹ ਲੱਗਦਾ ਸੀਗਾ ਇਹ ਗੱਲ ਨੂੰ ਚੇਤੇ ਰੱਖਦੇ ਵੀ ਕਿਸੇ ਦੇ ਨਾਲ ਉਹਦੇ ਦੇਸ਼ ਦੀ ਨੈਸ਼ਨੈਲਿਟੀ ਕਰਕੇ ਜਾਂ ਜਾਤ ਪਾਤ ਕਰਕੇ ਕਿਸੇ ਨੇ ਵਿਤਕਰਾ ਉਹਦੇ ਬਾਰੇ ਸੋਚਣਾ ਨਹੀਂ, ਨਾ ਹੀ ਵਿਚਾਰ ਬਣਾਉਣੇ ਨੇ। ਹੁਣ ਇਸ ਤਰ੍ਹਾਂ ਇਹ ਘਟਨਾ ਮੈਂ ਦੱਸ ਰਿਹਾ ਵੀ ਕਿਵੇਂ ਇੱਦਾਂ ਬੰਦੇ ਇਹ ਧਾਰਨਾ ਬਣਾ ਲੈਂਦੇ ਨੇ, ਇਹ ਮੇਰੇ ਖਿਆਲ ਸਾਡੀ ਇੱਕ ਨਾ ਅਗਿਆਨਤਾ ਹੀ ਹੁੰਦੀ ਹੈ। ਬਹੁਤ ਸਾਲ ਪਹਿਲੇ ਮੈਨੂੰ ਕਿਸੇ ਫਰੈਂਡ ਨੇ ਨਾ ਮੈਨੂੰ ਆਪਣੇ ਉਹ ਕੋਈ ਵਿਸ਼ਕਰਮਾ ਦਾ ਮਨਾ ਰਹੇ ਸੀਗੇ, ਮੈਨੂੰ ਲੈ ਗਿਆ ਉੱਥੇ, ਅਤੇ ਮੈਂ ਗਿਆ ਅਤੇ ਉੱਥੇ ਉਹ ਇੱਕ ਸਰਦਾਰ ਸਾਹਿਬ ਚਿੱਟੀ ਦਾੜ੍ਹੀ ਉਹਨਾਂ ਦੀ, ਉਹ ਲੈਕਚਰ ਦੇ ਰਹੇ ਸੀਗੇ, ਅਤੇ ਲੈਕਚਰ 'ਤੇ ਉਹ ਜੱਟਾਂ ਨੂੰ ਗਾਲਾਂ ਕੱਢ ਰਹੇ ਸੀਗੇ ਪਰੇ ਉਹ ਦੀਵਾਨ ਵਿੱਚ, ਅਤੇ ਉਤਰੇ ਅਤੇ ਮੇਰੀ ਉਦੋਂ ਕਾਲੀ ਦਾੜ੍ਹੀ ਸੀਗੀ ਜੀ, ਅਤੇ ਮੈਂ ਉਤਰਿਆ ਅਤੇ ਮੈਂ ਉਹਨਾਂ ਨੂੰ ਫੜ ਲਿਆ, ਮੈਂ ਕਿਹਾ ਜੀ ਵੀਰ ਜੀ ਤੁਸੀਂ ਇਹ ਗੁਰਬਾਣੀ ਇਹ ਕੀ ਬੋਲ ਰਹੇ ਸੀਗੇ ਵੀ ਤੁਸੀਂ ਇਹ, ਉਹ ਕਹਿੰਦੇ ਨਹੀਂ ਨਹੀਂ ਤੈਨੂੰ ਹਾਲੇ ਪਤਾ ਨਹੀਂ, ਤੂੰ ਹਾਲੇ ਹੁਣੀ ਜੰਮਿਆ, ਤੈਨੂੰ ਤੇਰਾ ਹਾਲੇ ਜੱਟਾਂ ਨਾ ਵਾਹ ਨਹੀਂ ਪਿਆ। ਮੈਂ ਕਿਹਾ ਅੱਛਾ ਤੁਹਾਡਾ ਕਿੰਨੇ ਕੁ ਜੱਟਾਂ ਨਾਲ ਵਾਹ ਪਿਆ, ਕੀ ਤੁਸੀਂ ਸਾਰੀ ਦੁਨੀਆ ਦੇ ਜੱਟਾਂ ਨੂੰ ਜਾਣਦੇ ਹੈਗੇ ਹੋ? ਕਹਿੰਦਾ ਨਹੀਂ ਨਹੀਂ ਉਹ ਫਿਰ ਮੈਂ ਜਿਹੜੇ ਗੱਲ ਉਹਨਾਂ ਨੂੰ ਕੁਰੇਦਿਆ ਅਤੇ ਪਤਾ ਲੱਗਿਆ ਕਿ ਉਹ ਹੋਇਆ ਹੁੰਦਾ ਕੀ ਇਹ ਕਿ ਸਾਡੀ ਕੋਈ ਨਿੱਜੀ ਸਮੱਸਿਆ ਪਰਸਨਲ ਗੱਲ ਹੋਈ ਹੁੰਦੀ ਹੈ ਅਤੇ ਉਹਨੂੰ ਅਸੀਂ ਐਕਸਟਰਾਪੋਲੇਟ ਕਰਕੇ ਸਾਰਾ ਸਮਾਜ ਦਾ ਸਮੱਸਿਆ ਬਣਾ ਲੈਂਦੇ ਹਾਂ। ਮੰਨ ਲਓ ਮੈਂ ਕਿਸੇ ਬਾਣੀ ਦੀ ਦੁਕਾਨ 'ਤੇ ਗਿਆ, ਉਹਨੇ ਮੈਨੂੰ ਠੱਗ ਲਿਆ ਅਤੇ ਮੈਂ ਇਹ ਕਹਿਤਾ ਜੀ ਸਾਰੇ ਬਾਣੀ ਇੱਦਾਂ ਦੇ ਹੁੰਦੇ ਨੇ। ਠੀਕ, ਇਹ ਜਿਹੜੀ ਹੈ ਜਿਹੜੀ ਸੋਚ ਹੈ ਨਾ, ਇਹ ਇਸ ਤੋਂ ਸਾਨੂੰ ਨਿਕਲਣਾ ਚਾਹੀਦਾ ਕਿ ਮਨੁੱਖ ਨੂੰ ਉਹਦੀ ਆਈਡੈਂਟੀ ਜਿਹੜੀ ਹੈ ਐਜ਼ ਐਨ ਇੰਡੀਵਿਜੁਅਲ ਉਹਦੇ ਗੁਣਾਂ ਕਰਕੇ ਜਾਣੋ, ਨਾ ਕਿ ਉਹਦਾ ਕਲੈਨ ਜਾਂ ਉਹਦਾ ਏਰੀਆ ਕਿਹੜਾ ਹੈਗਾ ਵੀ ਇਹ ਕਿਹੜੇ ਖੇਤਰ ਦਾ ਕਿਹੜੇ ਖਾਨਦਾਨ ਦਾ, ਇਸ ਕਰਕੇ ਸਾਨੂੰ ਕਲਬ ਨਹੀਂ ਕਰਨਾ ਚਾਹੀਦਾ। ਹੁਣ ਇਹ ਗੁਰੂ ਗ੍ਰੰਥ ਸਾਹਿਬ ਜੀ ਦੇਖੋ ਜਿਹੜੇ ਮਹਾਂਪੁਰਖਾਂ ਦੀ ਬਾਣੀ ਦਾ ਅਲੱਗ ਅਲੱਗ ਖੇਤਰ ਨੇ, ਅਲੱਗ ਅਲੱਗ ਉਹਨਾਂ ਦੀ ਕਿਰਤ ਹੈਗੀ ਹੈ, ਕੋਈ ਜੁੱਤੀਆਂ ਗੰਢ ਰਿਹਾ, ਕੋਈ ਆਪਣਾ ਜੁਲਾਹੇ ਦਾ ਕੰਮ ਕਰ ਰਿਹਾ ਹੈ, ਕੋਈ ਰੰਗ ਦਾ ਕੰਮ ਕਰ ਰਿਹਾ ਹੈ, ਕੋਈ ਖੇਤੀ ਕਰ ਰਿਹਾ ਹੈ। ਗੁਰੂ ਸਾਹਿਬ ਨੇ ਸਾਨੂੰ ਖੇਤੀ ਕਰਕੇ ਵੀ ਦੱਸਿਆ, ਦੁਕਾਨਦਾਰੀ ਕਰਕੇ ਵੀ ਦੱਸਿਆ, ਨੌਕਰੀ ਕਰਕੇ ਵੀ ਦੱਸਿਆ, ਸੋ ਇਹ ਤਾਂ ਸਾਡੀ ਕਿਰਤ ਵੀ ਆ ਰਹੀ। ਇਹਦੇ ਕਰਕੇ ਬੰਦਾ ਉੱਚਾ ਨੀਵਾਂ ਨਹੀਂ ਹੁੰਦਾ, ਨਾ ਹੀ ਕੋਈ ਖੇਤਰ ਵਿੱਚ ਜੰਮਣ ਕਰਕੇ ਹੁੰਦਾ, ਨਾ ਹੀ ਕੋਈ ਜਾਤ ਵਿੱਚ ਭਰ ਕੇ। ਇਹ ਤਾਂ ਜਿਵੇਂ ਦੀ ਸੰਗਤ, ਜਿਵੇਂ ਦੇ ਸੰਸਕਾਰ, ਜਿਵੇਂ ਦਾ ਮਨੁੱਖ ਆਪਣਾ ਜੀਵਨ ਬਣਾਉਂਦਾ, ਰਾਈਟ, ਸਾ ਜਾਤ ਸਾ ਪਤ ਹੈ ਜਿਹੇ ਕਰਮ ਕਮਾਏ। ਮਨੁੱਖ ਜਿਹੋ ਜਿਹੇ ਕੰਮ ਕਰਦਾ ਉਹ ਹੀ ਉਸਦੀ ਜਾਤ ਬਣ ਜਾਂਦੀ ਹੈ, ਨਾ ਕਿ ਇਹ ਪਰਿਵਾਰ ਦੇ ਵਿੱਚ। ਹੁਣ ਦੇਖੋ ਗੁਰੂ ਘਰ ਵਿੱਚ ਹੀ ਦੇਖ ਲਓ ਐਗਜ਼ਾਮਪਲ, ਪ੍ਰਿਥੀ ਚੰਦ ਦਾ ਜਿਹੜਾ ਆਚਰਣ ਸੀ ਉਹ ਕਿਹੋ ਜਿਹਾ ਸੀਗਾ? ਉਹ ਵੀ ਤਾਂ ਸੋਢੀ ਸੀ, ਬਿਲਕੁਲ, ਅਤੇ ਗੁਰੂ ਅਰਜਨ ਦੇਵ ਜੀ, ਜ਼ਮੀਨ ਅਸਮਾਨ ਦਾ ਫਰਕ ਹੈਗਾ ਜੀ। ਸੋ ਇਹ ਗੱਲ ਤਾਂ ਇੰਨੀ ਮਤਲਬ ਕਿ ਕੇਵਲ ਇੰਨੀ ਬੇਸਿਕ ਲੱਗਦੀ ਹੈ, ਕੇਵਲ ਸਾਨੂੰ ਹੈਰਾਨੀ ਹੁੰਦੀ ਹੈ ਕਿ ਇਸ ਗੱਲ ਨੂੰ ਹੋਰ ਕਿੰਨਾ ਸਿੰਪਲ ਕਰਕੇ ਸਮਝਾਇਆ ਜਾ ਸਕੇ, ਰਾਈਟ। ਵਰਨਾ ਦਾ ਜਿਹੜਾ ਸਿਸਟਮ ਸੀ, ਚਾਰ ਵਰਨਾ ਦਾ, ਉਹ ਤੋਂ ਸਾਨੂੰ ਗੁਰੂ ਨੇ ਬਾਹਰ ਕੱਢਿਆ। ਹਾਂਜੀ, ਇਹਨਾਂ ਮੁਲਕਾਂ 'ਚ ਹੀ ਆ ਕੇ, ਲੇਕਿਨ ਅਫਸੋਸ ਕਿ ਅਸੀਂ ਉਹਨਾਂ ਚੀਜ਼ਾਂ 'ਚੋਂ ਬਾਹਰ ਨਹੀਂ ਨਿਕਲ ਸਕੇ, ਜਦਕਿ ਇੱਥੇ ਉਸ ਚੀਜ਼ ਦਾ ਕੋਈ ਇੰਪੈਕਟ ਨਹੀਂ। ਇੱਥੇ ਜਿਹੜੀ ਸੁਸਾਇਟੀ ਹੈ ਇਹਦੇ ਵਿੱਚ ਕੋਈ ਊਚ ਨੀਚ ਦਾ ਕੋਈ ਕਨਸੈਪਟ ਹੈ? ਸਹੀ ਗੱਲ ਹੈ, ਕਿਰਤ ਕਰੋ ਉਸਦੀ, ਇਕੁਐਲਿਟੀ, ਡਿਗਨਿਟੀ ਆਫ ਹਿਊਮਨ ਲੇਬਰ ਹੈਗੀ ਹੈ, ਬਿਲਕੁਲ। ਪਰ ਇੱਥੇ ਵੀ ਜਿਹੜਾ ਸਾਡੇ 'ਚ ਇਹ ਸਮਾਜ 'ਚ ਆ ਗਿਆ ਕਿ ਇੱਥੇ ਵੀ ਅਸੀਂ ਗੁਰਦੁਆਰੇ ਉਸੇ ਆਧਾਰ 'ਤੇ ਬਣਾਉਣੇ ਸ਼ੁਰੂ ਕੀਤੇ ਹੋਏ ਨੇ, ਅਤੇ ਬਜਾਏ ਕਿ ਅਸੀਂ ਜੋੜ ਸਕਦੇ ਅਸੀਂ ਤੋੜ ਰਹੇ ਹਾਂ। ਐਂਡ ਮੇਰਾ ਜਿਹੜਾ ਸਵਾਲ ਸੀ ਕਿ ਆਪਣੀ ਨਵੀਂ ਪਨੀਰੀ ਜਿਹੜੀ ਹੈ ਉਹ ਕਿਉਂਕਿ ਡਿਸਗਸਟਡ ਹੋ ਰਹੀ ਹੈ ਜੋ ਕੁਝ ਦੇਖਦੀ ਹੈ, ਅਤੇ ਉਸ ਕਰਕੇ ਇੱਕ ਤਰ੍ਹਾਂ ਦਾ ਰਿਵੋਲਟ ਵੀ ਕਰ ਰਹੀ ਹੈ, ਅਤੇ ਉਹ ਜਾ ਰਹੀ ਹੈ ਬਾਹਰਲੇ ਧਰਮਾਂ ਦੇ ਵਿੱਚ, ਇੰਟਰ ਮੈਰਿਜਸ ਜਿਹੜੀਆਂ ਹੋ ਰਹੀਆਂ ਨੇ। ਹੁਣ ਇਹ ਵੀ ਇੱਕ ਬੜਾ ਸਮੱਸਿਆ ਦਾ ਵਿਸ਼ਾ
ਇਸ ਨਾਲ ਨਜਿੱਠਣ ਲਈ ਜਿੱਥੇ ਗੁਰਬਾਣੀ ਤਾਂ ਸਾਨੂੰ ਇਹ ਕਹਿੰਦੀ ਹੈ ਕਿ ਜੀ ਮਾਨਸ ਕੀ ਜਾਤ ਸਭੇ ਕੇ ਪਹਿਚਾਨਵੋ, ਕਿ ਮਾਨਸ ਹਰ ਇੱਕ ਵਿਅਕਤੀ ਜੋ ਹੈ ਉਹ ਰੱਬ ਦਾ ਹੈ ਅਤੇ ਉਸਦੇ ਵਿੱਚ ਕੋਈ ਊਚ ਨੀਚ ਨਹੀਂ ਹੈ। ਹੁਣ ਇਹਨੂੰ ਕਿਵੇਂ ਡੀਲ ਕੀਤਾ ਜਾਏ, ਕਿਵੇਂ ਬੱਚਿਆਂ ਨੂੰ ਜੋ ਹੈ ਵਾਪਸ ਆਪਣੇ ਧਰਮ ਨਾਲ ਅਸੀਂ ਜੋੜ ਸਕਦੇ ਹੈਗੇ? ਇੱਕ ਤਾਂ ਇਹ ਹੈ ਕਿ ਜਿਹੜਾ ਅਸੀਂ ਕਿਹਾ ਕਿ ਧਰਮ ਦੀ ਸਾਡੀ ਵਿਲੱਖਣਤਾ, ਉਹਦੇ ਬਾਰੇ ਮੈਂ ਸਮਝਦਾ ਕੋਈ ਜ਼ਿਆਦਾ ਬਹੁਤੀ ਵਿਚਾਰ ਨਹੀਂ ਹੋਈ ਜਿਹੜਾ ਅਸੀਂ ਪਿਛਲੇ ਕੁਝ ਸੈਗਮੈਂਟਾਂ ਵਿੱਚ ਕੀਤਾ ਸੀ। ਰਾਈਟ। ਇਹ ਨੌਜਵਾਨ ਨੂੰ ਕਈ ਵਾਰ ਇਹ ਕਰਕੇ ਕਹਿ ਕੇ ਵਰਗਲਾ ਲਿਆ ਜਾਂਦਾ ਵੀ ਸਾਰੇ ਧਰਮ ਇੱਕੋ ਜਿਹੇ ਹੈਗੇ। ਮੈਂ ਇਸ ਗੱਲ ਨੂੰ ਵਿੱਚ ਵਿਸ਼ਵਾਸ ਨਹੀਂ ਕਰਦਾ। ਰਾਈਟ। ਸਿੱਖੀ ਦੀ ਬੜੀ ਵਿਲੱਖਣਤਾਵਾਂ ਨੇ ਜਿਹੜੀਆਂ ਦੂਜੇ ਧਰਮਾਂ ਨਾਲ ਮੇਲ ਨਹੀਂ ਖਾਂਦੀਆਂ। ਅਸੀਂ ਕਈ ਵਾਰ ਜਿਵੇਂ ਅਸੀਂ ਪਹਿਲੇ ਜ਼ਿਕਰ ਕੀਤਾ ਸੀ ਵੀ ਨੈਤਿਕਤਾ ਦੇ ਕੁਝ ਸਾਂਝੀਆਂ ਗੱਲਾਂ ਲੈ ਕੇ ਅਸੀਂ ਧਰਮਾਂ ਨੂੰ ਅਲੱਗ ਇਕੱਠਾ ਕਲਬ ਕਰ ਦਿੰਦੇ ਹਾਂ। ਰਾਈਟ। ਇਹਦੇ ਬਾਰੇ ਮੈਂ ਸੋਚਦਾ ਕਿ ਸਾਨੂੰ ਸੈਮੀਨਾਰ ਜਾਂ ਯੂਥ ਜਿਹੜੇ ਪ੍ਰੋਗਰਾਮ ਨੇ ਉਹ ਕਰਨੇ ਚਾਹੀਦੇ ਨੇ। ਠੀਕ। ਅਤੇ ਵੱਡਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਚਿੱਟੀ ਦਾੜੀ ਦੀ ਇਲਾਜ ਰੱਖੋ, ਅਤੇ ਸਿਰਫ ਅਸੀਂ ਚਿੱਟੀ ਦਾੜੀ ਕਰਕੇ ਆਪਣੇ ਨੂੰ ਸਿਆਣੇ ਖਵਾਉਂਦੇ ਹਾਂ। ਰਾਈਟ। ਪਰ ਮੈਂ ਸਮਝਦਾ ਕਿ ਚਿੱਟੀ ਦਾੜੀ ਵਾਲੇ ਵੀ ਇੱਦਾਂ ਦੀਆਂ ਗੱਲਾਂ ਕਰ ਜਾਂਦੇ ਨੇ, ਬੰਦਾ ਹੈਰਾਨ ਹੋ ਜਾਂਦਾ ਵੀ ਇਹ ਬੰਦਾ 70 ਸਾਲ ਦਾ ਹੋਏਗਾ। ਇਹਦੀ ਗੱਲਾਂ ਤਾਂ ਮੇਰੇ ਖਿਆਲ 10 ਸਾਲ ਦੇ ਬੱਚੇ ਤੋਂ ਵੀ ਗਈ ਗੁਜਰੀਆਂ ਹੈਗੀਆਂ। ਰਾਈਟ। ਉਹ ਇੰਨੀਆਂ ਅਜੀਬੋ ਅਜੀਬ ਗੱਲਾਂ ਕਰਦੇ ਨੇ। ਠੀਕ। ਜਿਹੜੀ ਗੁਰਮਤ ਨਾਲ ਬਿਲਕੁਲ ਮੇਲ ਨਹੀਂ ਖਾਂਦੀਆਂ। ਇੱਥੇ ਮੈਂ ਸਾਨੂੰ ਬੱਚਿਆਂ ਨੂੰ ਇਹ ਦੱਸਣਾ ਚਾਹੀਦਾ ਵੀ ਡੂ ਨਾਟ ਜਸਟ ਬਲਾਈਂਡਲੀ ਫੋਲੋ ਯੂਅਰ ਐਲਡਰਸ। ਤੁਸੀਂ ਸਿੱਧਾ ਗੁਰੂ ਦੇ ਨਾਲ ਜੁੜੋ, ਸ਼ਖਸੀਅਤ ਦੇ ਨਾਲ ਨਾ ਜੁੜੋ, ਤੁਸੀਂ ਵਿਚਾਰਾਂ ਦੇ ਨਾਲ ਜੁੜੋ। ਐਸੀ ਸਮਝਾਈਏ। ਠੀਕ। ਜਿਵੇਂ ਕਿ ਇੱਕ ਪੰਕਤੀ ਆਉਂਦੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਮੇਰੇ ਰਾਮ ਹਮ ਬਾਰਿਕ ਹਰ ਪ੍ਰਭ ਕੀ ਹੈ ਇਆਣੇ, ਧੰਨ ਧੰਨ ਗੁਰੂ ਗੁਰ ਸਤਿਗੁਰ ਪਾਧਾ ਜਿਨ ਹਰ ਉਪਦੇਸ਼ ਦੇ ਕੀ ਹੈ ਸਿਆਣੇ। ਅਸੀਂ ਸਾਰੇ ਇਆਣੇ ਹੈਗੇ ਹਾਂ, ਅਸੀਂ ਚਾਹੇ ਚਿੱਟੀ ਦਾੜੀ ਵਾਲੇ ਹਾਂ ਚਾਹੇ ਕਾਲੀ ਦਾੜੀ ਵਾਲੇ ਹਾਂ, ਸਾਰੇ ਇਆਣੇ ਹਾਂ। ਜਦੋਂ ਤੱਕ ਗੁਰੂ ਤੋਂ ਅਸੀਂ ਉਪਦੇਸ਼ ਲੈ ਕੇ ਹਰੀ ਦੇ ਸਿਮਰਨ ਵਿੱਚ ਨਹੀਂ ਜੁੜਦੇ, ਅਸੀਂ ਤਦ ਤੱਕ ਸਿਆਣੇ ਨਹੀਂ ਬਣ ਸਕਦੇ। ਰਾਈਟ। ਸੋ ਬਜ਼ੁਰਗਾਂ ਨੂੰ ਬੇਨਤੀ ਹੈ ਕਿ ਉਹ ਆਪਣੀ ਸਿਆਣਪ ਜ਼ਬਰਦਸਤੀ ਜਿਹੜੀ ਗਲਤ ਹੈ, ਜਿਹੜੀ ਗੁਰਮਤ ਦੇ ਖਿਲਾਫ ਹੈਗੀ ਹੈ, ਜੇ ਉਹ ਆਪ ਨਹੀਂ ਬਦਲਣਾ ਚਾਹੁੰਦੇ ਤਾਂ ਘੱਟ ਤੋਂ ਘੱਟ ਇਹ ਚੀਜ਼ ਆਪਣੇ ਬੱਚਿਆਂ ਦੇ ਉੱਤੇ ਨਾ ਥੋਪਣ। ਬਿਲਕੁਲ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇਸ ਇੰਪੋਰਟੈਂਟ ਇਸ਼ੂ ਤੋਂ ਇੱਥੇ ਆ ਕੇ ਸਾਡੇ ਨਾਲ ਸਾਂਝ ਪਾਉਣ ਲਈ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਤ ਪਾਤ ਦੀ ਕੋਈ ਥਾਂ ਨਹੀਂ ਹੈਗੀ ਸਿੱਖੀ ਦੇ ਵਿੱਚ, ਇਸ ਵਾਸਤੇ ਇੱਕ ਮੁਹਿੰਮ ਅੜੰਬਣੀ ਪਏਗੀ ਜਿੱਥੇ ਅਸੀਂ ਹੋਰ ਬਹੁਤ ਕੁਝ ਪ੍ਰਚਾਰ ਕਰ ਰਹੇ ਹਾਂ, ਹੋਰ ਬਹੁਤ ਹਮਲੇ ਮਾਰ ਰਹੇ ਹਾਂ। ਸਮਾਂ ਇਹ ਮੰਗ ਕਰਦਾ ਕਿ ਅਸੀਂ ਇਸ ਚੀਜ਼ ਪ੍ਰਤੀ ਜ਼ਰੂਰ ਸੁਹਿਰਤਾ ਨਾਲ ਸੋਚੀਏ, ਆਪਣੇ ਘਰਾਂ ਤੋਂ ਇਹ ਗੱਲਬਾਤ ਦਾ ਸ਼ੁਰੂਆਤ ਕਰੀਏ ਕਿ ਜਾਤ ਅਤੇ ਪਾਤ ਦੇ ਉੱਤੇ ਆਧਾਰ ਦੇ ਉੱਤੇ ਅਸੀਂ ਇਹ ਖਤਮ ਜੋ ਡਿਵੀਜ਼ਨਸ ਕ੍ਰੀਏਟ ਕਰ ਰਹੇ ਹਾਂ, ਇਹਨਾਂ ਨੂੰ ਅਸੀਂ ਸਮਾਪਤ ਕਰਨਾ ਹੈ। ਜੇਕਰ ਇਹ ਨਹੀਂ ਹੁੰਦੀਆਂ ਤਾਂ ਫਿਰ ਉਹ ਵਿਲੱਖਣਤਾ ਦੀ ਜਿਹੜੀ ਅਸੀਂ ਗੱਲ ਕਰਦੇ ਹਾਂ ਅਸੀਂ ਨਿਵੇਕਲੇ ਨਹੀਂ ਰਹਾਂਗੇ, ਕਿਉਂਕਿ ਗੁਰਬਾਣੀ ਦੇ ਵਿੱਚ ਜੋ ਸਾਨੂੰ ਉਪਦੇਸ਼ ਮਿਲਦਾ ਹੈ, ਗੁਰੂ ਨੇ ਇਹੀ ਕਿਹਾ ਸੀ ਕਿ ਹਮੇਸ਼ਾ ਅਸੀਂ ਸਭ ਨੂੰ ਬਰਾਬਰਤਾ ਦੀ ਨਜ਼ਰ ਨਾਲ ਦੇਖੀਏ। ਪਰ ਜੇਕਰ ਜਾਤ ਪਾਤ ਦੇ ਆਧਾਰ 'ਤੇ ਅਸੀਂ ਇਹ ਵੰਡੀਆਂ ਵੰਡ ਰਹੇ ਹਾਂ ਤਾਂ ਉਸ ਨਾਲ ਨੁਕਸਾਨ ਹੀ ਹੋਏਗਾ, ਕੁਝ ਫਾਇਦਾ ਨਹੀਂ ਹੋਏਗਾ। ਪ੍ਰੋਗਰਾਮ ਦੀ ਕਰਦੇ ਹਾਂ ਜੀ ਇੱਥੇ ਹੀ ਸਮਾਪਤੀ। ਤੁਹਾਡੇ ਕੋਲ ਵੀ ਕੋਈ ਸਵਾਲ ਹੋਏ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਨਾ। 604-603-7555 ਸਾਡਾ ਫੋਨ ਨੰਬਰ ਹੈ, ਫੋਨ ਕਰਕੇ ਸੰਪਰਕ ਕਰ ਸਕਦੇ ਹੋ। ਲੈਣਾ ਆ ਗਿਆ, ਫਿਰ ਮੁਲਾਕਾਤ ਕਰਾਂਗੇ। ਤਦ ਤੱਕ ਗੁੱਡ ਬਾਏ।